अमन AHC के हॉस्पिटल, मल्टी स्पेशलिटी कैंसर हॉस्पिटल, जो कि ऑपोजिट हवेली GT रोड फगवाड़ा टू जलंधर हाईवे जिला कपूरथला विखे स्थित है। कैंसर के मरीजों लिए यह हॉस्पिटल एक वरदान साबित हो रहा है। इत्थे कैंसर का इलाज बिना ऑपरेशन रेडिएशन और कैमिकल द्वारा किया जाता है। डॉक्टर JS गिल जी बहुत ही वधिया तरीके अपनी सेवावां दे रहे हैं और हमेशा ही मरीजों की देखभाल लिए तैयार रहते हैं। साड़ी पंजाब प्लस की टीम ने अमन EHC के हॉस्पिटल का विशेष दौरा किया। आओ नज़र मारते हाँ इस दी झलकियां ते। दर्शकों हेल्थ प्लस प्रोग्राम में थोड़ा स्वागत है। अज असं आए हैं अमन कैंसर हॉस्पिटल, जो कि पिछले लंबे समय तो अपनी सेवावान दे रहे हैं और डॉक्टर साहब असं गलबात करा, जिन्होंने एक बीड़ा चुकया हुआ भी इस एरिए मैं जड़िया छोटिया मोटिया बीमारिया लाइफ स्टाइल डिजीज है उन्होंने तो मैं वैसे ही कुछ गौलदा नहीं गा। डॉक्टर साहब थोड़ा स्वागत है साढ़े स्पैशल शो च। डॉक्टर साहब अगर आप स्टार्टिंग तो लगीए कि जड़िया प्रॉब्लम्स है अज पहला दे नालों बहुत ज़्यादा बढ़ रही ने और वो नाल नाल ऐसी थे जी इलैक्ट्रोहोमोपैथी एक ऐसी थेरेपी जी है बन चुकी है जिद नाल कि लोग जोड़े है बड़े मार्वलस रिजल्ट लै रहे हैं और तुम तो उस समय तो शुरू की अजकल तो बहुत इलैक्ट्रोहोमोपैथी के लोग जुड़ गए पर उस टाइम तो शुरू की जो इलैक्ट्रोहोमोपैथी तकरीबन शुरू हुई सी की कहना चाहोगे? वैसे इलैक्ट्रोहोमोपैथी एक यहोजा सिस्टम है मेरी सोच के मुताबिक जिदा मैं काम करता मैं सब तो पहला एलोपैथी के भी काम किया आरोपैथी भी काम किया एक बहुत ही साफ सुथरा एक आम लोगों की पहुँच के जोड़ा सिस्टम रहने वाला तो तकरीबन हार्मलैस यदा कोई भी किसी कोई नुकसान नहीं होंगे। नंबर दो जी इलैक्ट्रोहोमोपैथी है ये जो सिस्टम डॉक्टर कौन सिंह मैटी ने समाज में दिता ये ना पहला सी ना आने वाले समय के होएगा जे सिस्टम के अंदर लोग आते हैं ये बीमारियां जड़ तो खत्म कर देता ये आदमी दे जी चेतना यहोजी इम्यूनिटी बॉडी तैयार कर देता कि वह बीमारियों के नाल अपने आप ही लड़ सके। दस जो लाइफ स्टाइल डिजीज आ उन्होंने तुम बिल्कुल ईजीली लेंदे हो जिदा शुगर है थायरॉयड है BP है इन चीज़ों का तुम बहुत ही इलैक्ट्रोहोमोपैथी के बहुत कारगर तरीके दे और बड़ी सिंपलिसिटी ही जी है जोड़े है हज़ारों की गिनती चाहे पेशेंट ने जोड़े बड़े वधिया तरीके रिजल्ट हो रहे हैं। देखो सर जी बीमारी कोई चीज़ नहीं है साढ़े सिस्टम के खराबी है इलैक्ट्रोहोमोपैथी के सिस्टम ठीक किया जाता जिस आदमी की बॉडी का सिस्टम ठीक है जिस इंसान का इंटरनल सिस्टम ठीक चलता पाया एक कुदरत ने यहोजा इंसान बनाया कि वह ऐटोमैटिकली अपने आप ही वो बीमारियों के नाल लड़ सकता है उन्होंने दवाइया की लड़ नहीं पैंती दवाइया की तो बहुत घट लड़ होंगी थोड़ी बहुत ही जरूरत पैंती है थोड़ा जहा सहारा लैन लिए सिस्टम बॉडी ने आप ही लड़ना होंगे। डॉक्टर साहब जिस तरीके दे नाल आप एलर्जी की गल करिए डिप्रैशन की गल करिए तो हज़ारों की गिनती पेशेंट्स जोड़े है ਤੁਹਾਡੇ ਨਾਲ ਅਟੈਚ ਹੋ ਕੇ ਤੁਸੀਂ ਪਹਿਲਾਂ ਜਿਸ ਤਰੀਕੇ ਨਾਲ ਕਹਿ ਰਹੇ ਹੋ ਐਲੋਪੈਥੀ ਜੀ ਕੰਮ ਕੀਤਾ ਤੁਸੀਂ ਹਰੇਕ ਸਾਇੰਸ ਨੂੰ ਜਿਹੜਾ ਅਜ਼ਮਾ ਲਿਆ ਕਿਵੇਂ ਤੁਹਾਨੂੰ ਇਹ ਡਿਫਰੈਂਟ ਕਿਵੇਂ ਲੱਗੀ ਫਿਰ ਇਲੈਕਟ੍ਰੋਹੋਮੋਪੈਥੀ ਕਿਵੇਂ ਤੁਸੀਂ ਜਿਹੜੇ ਡਿਪਰੈਸ਼ਨ ਵਾਲੇ ਕੇਸਿਸ ਆ ਜਿਹਦੇ 'ਚ ਹਮੇਸ਼ਾ ਜਿਹੜੀਆਂ ਮੈਡੀਸਨਸ ਆ ਜਿਹੜੀਆਂ ਉਹ ਡਿਪਰੈਸ਼ਨ ਦੇ ਵਿੱਚ ਸੀਡੇਟਿਵ ਮੈਡੀਸਨਸ ਲੈ ਦੇ ਕੇ ਬੰਦਿਆਂ ਨੂੰ ਔਰ ਜਿਹੜਾ ਹੈਗਾ ਕਿ ਜਿਹਦੇ ਨਾਲ ਬੰਦਾ ਵੀਕ ਜਿਹਾ ਰਹੇ ਔਰ ਤੁਹਾਡੇ ਵਾਲੀ ਦਵਾਈ ਦੇ ਨਾਲ ਜਿੱਦਾਂ ਕਰੰਟ ਆਉਂਦਾ ਹੁੰਦਾ ਇਲੈਕਟ੍ਰੋਹੋਮੋਪੈਥੀ ਸਰ ਜੀ ਇਹ ਜਿਹੜਾ ਸਿਸਟਮ ਹੈਗਾ ਹੈ ਨਾ यो नर्वस सिस्टम एक प्रोपर जी सारी मैडिसन है एनर्जैटिक है थार्मलैस है और बॉडी नू जिदा तुसी कहने कि बहुत जल्दी यदा इफेक्ट है सारे ये बिल्कुल यह तैयार ही इस तरीके नाल कीती जांदी है कि जिस तरह आप कह लीए शरीर के उत्ते कोई बुरा असर नहीं हुंदा वीटल फोर्स जिहड़ी कि सानू कुदरत वलों हवा चों जमीन चों आकाश चों सूरज दियाँ किरणों तो मिलती है असी मेडिसिन इस तरीके तैयार करते हैं वो साड़ी सेफ रहे उ साड़ी बॉडी के उत्ते एक्ट करती है। डॉक्टर साहब कैंसर जी के लिए कि लोग जोड़े है
अगर वो फर्स्ट या सेकंड स्टेज आ जान तक की कहना चाहोगे, लेकिन वो आते ही ये चीज़ यूज ही उदों करते हैं जो फोर्थ स्टेज होंगी जो डॉक्टर जवाब मिल जाता, की कहना चाहोगे तुसी? मैं तो ये कहना चाहना भी कैंसर कोई चीज़ नहीं है, कैंसर एक बिगड़िया हुई बीमारियों का समूह, लोग इन अलग अलग तरह लेंगे भी ਤੁਸੀਂ ਪਹਿਲੀ ਸਟੇਜ ਦੀ ਗੱਲ ਕਰਦੇ ਆ, ਇਹ ਲਾਸਟ ਸਟੇਜ ਦੇ ਵਿੱਚ ਵੀ ਜਾ ਕੇ ਐਕਟ ਕਰਦੇ ਆ, ਪੇਸ਼ੈਂਟ ਨੂੰ ਰਿਲੀਫ ਹਰ ਤਰ੍ਹਾਂ ਦੀ ਰਿਲੀਫ ਦਿੰਦੇ, ਜਦੋਂ ਸਾਰੇ ਜਵਾਬ ਦੇ ਦਿੰਦੇ ਨਾ ਫਿਰ ਵੀ ਇਹੋ ਪੇਸ਼ੈਂਟ ਨੂੰ ਬਹੁਤ ਹੱਦ ਤੱਕ ਰਿਲੀਫ ਦਿੰਦੀ ਆ। ਅਸੀਂ ਤਾਂ ਇਹ ਮੰਨਦੇ ਹਾਂ ਕਿ ਕੈਂਸਰ ਕੋਈ ਚੀਜ਼ ਨਹੀਂ ਹੈ, ਕੈਂਸਰ ਅੱਜ ਦੇ ਸਮੇਂ ਦੇ ਵਿੱਚ ਜਿਹੜੀਆਂ ਆਮ ਛੋਟੀ ਛੋਟੀਆਂ ਬਿਮਾਰੀਆਂ ਨੂੰ ਦਵਾਇਆ ਜਾਂਦਾ ਆ ਉਹ ਵਿਗੜ ਕੇ ਹੀ ਕੈਂਸਰ ਦਾ, ਜਿਹੜੀ ਇਹ ਸਟੇਜ ਦੀ ਗੱਲ ਕਰਦੇ ਹਾਂ ਛੋਟੀਆਂ ਬਿਮਾਰੀਆਂ ਦਾ, ਆਮ ਬਿਮਾਰੀਆਂ ਦਾ ਫੋਰਥ ਸਟੇਜ ਜਿਹੜੀ ਹੈਗੀ ਚੌਥੀ ਸਟੇਜ ਹੈ ਉਹ 'ਚ ਦਾ ਕੈਂਸਰ ਬਣ ਜਾਂਦਾ। ਜੇ ਇਹ ਸਿਸਟਮ ਦੇ ਵਿੱਚ ਅੰਡਰ ਸਿਸਟਮ ਦੇ ਕੋਈ ਪੇਸ਼ੈਂਟ ਜਾਂ ਬੱਚੇ ਤੋਂ ਲੈ ਕੇ ਰਹਿੰਦਾ ਆ, ਮੈਂ ਸਵਾਲ ਨਹੀਂ ਲਿਖ ਕੇ ਦਿੰਦਾ ਕਦੇ ਕੈਂਸਰ ਹੋ ਹੀ ਨਹੀਂ ਸਕਦਾ ਉਹਨੂੰ, ਕਿਉਂਕਿ ਬੋਡੀ ਦੇ ਬਲੱਡ ਔਰ ਲੈਂਫ ਨੂੰ ਜਿਹਦੇ ਉੱਤੇ ਬੋਡੀ ਸਾਡੀ ਡਿਪੈਂਡ ਆ ਉਹਨੂੰ ਇਹ ਪਿਊਰੀਫਾਈ ਕਰਦਾ, ਨਰਵਸ ਸਿਸਟਮ ਨੂੰ ਐਕਟਿਵ ਕਰਦਾ, ਬੋਡੀ ਦੇ ਅੰਦਰ ਕਿਸੇ ਤਰ੍ਹਾਂ ਦੀ ਟੋਕਸਨ ਨੂੰ ਇਹ ਜਿਹੜੀਆਂ ਮੈਡੀਸਨ ਇਹ ਰਹਿਣ ਨਹੀਂ ਦਿੰਦੀਆਂ ਅਤੇ ਉੱਥੇ ਖਰਾਬੀ ਕਰ ਦੇਣਾ ਆਉਣੀ ਆ, ਬਿਮਾਰੀ ਕਾਰਨ ਪੈਦਾ ਹੋਣੀ। ਤਾਂ ਸਰ ਜਿਸ ਤਰੀਕੇ ਦੇ ਨਾਲ ਆਪਾਂ ਗੱਲ ਕਰੀਏ ਇਹ ਪਲਾਂਟ ਬੇਸਡ ਜਿਹੜੀ ਹੈਗੀ ਆ ਥਰੈਪੀ ਦੀ ਤਰ੍ਹਾਂ ਹੈ ਔਰ ਪਲਾਂਟਸ ਦੀ ਐਕਸਟ੍ਰੈਕਸ਼ਨ ਤੋਂ ਔਰ ਉਹਨਾਂ ਨੂੰ ਹੀ ਪਲਾਂਟਸ ਦੇ ਉੱਤੋਂ ਹੀ ਜਿਹੜੀ ਹੈਗੀ ਆ ਇਹ ਇਲੈਕਟ੍ਰੋਹੋਮਿਓਪੈਥੀ ਦੀਆਂ ਜਿਹੜੀਆਂ ਮੈਡੀਸਨ ਤਿਆਰ ਕੀਤੀਆਂ ਜਾ ਰਹੀਆਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਜਿਹੜੀ ਇਲੈਕਟ੍ਰੋਹੋਮਿਓਪੈਥੀ ਆ ਦੇਖੋ ਸਾਰੇ ਜਿੰਨੇ ਸਿਸਟਮ ਹੈਗੇ ਆ ਆਯੁਰਵੈਦ ਆ, ਲੋਕ ਸਵਾਲ ਕਰਨਗੇ ਕਿ ਆਯੁਰਵੈਦ ਵਿੱਚ ਵੀ ਪਲਾਂਟ ਪੈਂਦੇ ਆ, ਹੋਮਿਓਪੈਥੀ 'ਚ ਵੀ ਪੈਂਦੇ ਆ, ਐਲੋਪੈਥੀ 'ਚ ਵੀ ਪੈਂਦੇ ਆ, ਪਲਾਂਟ ਤਾਂ ਸਾਰੇ ਸਿਸਟਮਾਂ ਦੇ ਵਿੱਚ ਪੈਂਦੇ ਆ, ਪਰ ਇਹਦੇ ਵਿੱਚ ਜਿਹੜਾ ਅਸੀਂ ਪਲਾਂਟਸ ਕਹਿੰਦੇ ਹਾਂ ਕਿ ਇਹਦੇ ਵਿੱਚ ਮੈਡੀਸਨ ਨੂੰ ਬਣਾਉਣ ਦਾ ਤਰੀਕਾ ਅਲੱਗ ਆ। ਕਿਸੇ ਦੇ ਵਿੱਚ ਤਾਂ ਅਲਕੋਹਲ ਦੇ ਵਿੱਚ ਪਲਾਂਟ ਸਾੜਿਆ ਜਾਂਦਾ, ਕਿਸੇ ਦੇ ਵਿੱਚ ਉਹਨੂੰ ਬੋਇਲਿੰਗ ਕਰਕੇ ਉਹਦਾ ਐਕਸਟ੍ਰੈਕਟ ਕੱਢਿਆ ਜਾਂਦਾ, ਬੋਇਲ ਕਰਕੇ ਕੱਢਿਆ ਜਾਂਦਾ, ਕਿਸੇ 'ਚ ਕੈਮੀਕਲ ਪਲਾਂਟ ਦੇ ਵਿੱਚ ਮਿਲਾ ਕੇ ਉਹਤੋਂ ਮੈਡੀਸਨ ਕੰਮ। ਇਹਦੇ 'ਚ ਇਲੈਕਟ੍ਰੋਹੋਮਿਓਪੈਥੀ ਦੇ ਵਿੱਚ ਪਲਾਂਟ ਨੂੰ ਸਿਰਫ ਅਤੇ ਸਿਰਫ ਡਿਸਟਿਲਡ ਵਾਟਰ ਦੇ ਵਿੱਚ ਉਹਨੂੰ ਗਲਾ ਕੇ ਉਹਦੀ ਸਾਰੀ ਪ੍ਰੋਪਰਟੀ ਉਹ 'ਚ ਕੱਢ ਲਈ ਜਾਂਦੀ ਹੈ। ਜਦੋਂ ਪ੍ਰੋਪਰ ਮਿਸ਼ਰਣ ਜਿਹੜਾ ਹੈਗਾ ਤਿਆਰ ਹੋ ਜਾਂਦਾ ਹੈ ਨਾ, ਉਹਨੂੰ ਅਲੱਗ ਅਲੱਗ ਰੇਸ਼ੋ ਦੇ ਨਾਲ ਮਿਲਾ ਕੇ ਅਤੇ ਦਵਾਈਆਂ ਇਹਦੀਆਂ ਬਣਾਈਆਂ ਜਾਂਦੀਆਂ। ਅਸੀਂ ਉਹਦੇ 'ਚ ਇਹ ਮੰਨਦੇ ਹਾਂ ਕਿ ਜਦੋਂ ਇਹਨੂੰ ਕੋਵੇਸ਼ਨ ਮੈਥਡ ਅਸੀਂ ਕਹਿੰਦੇ ਹਾਂ, ਇਹਨੂੰ ਇਹ ਕੁਛ ਟੈਂਪਰੇਚਰ ਦੇ ਵਿੱਚ ਰੱਖ ਕੇ ਇਹ ਜਿਹਦੇ ਵਿੱਚ ਸਾਡੀ ਕੋਈ ਜਿਹੜੀ ਨੈਚੁਰਲ ਸਾਡੀ ਵੀਟਰ ਫੋਰਸ ਪਲਾਂਟ ਦੀ ਹੈਗੀ ਆ ਉਹ ਵੇਸਟ ਨਾ ਹੋਵੇ, ਉਹਦੇ 'ਚ ਰੱਖ ਕੇ ਸਾਨੂੰ 30 ਦਿਨ ਲੱਗਦੇ 40 ਦਿਨ ਲੱਗਦੇ ਪਲਾਂਟ ਦਾ ਜਿਹੜਾ ਹੈਗਾ ਸੈਂਸ ਕੱਢ ਲਿਆ ਜਾਂਦਾ ਅਤੇ ਉਹਨੂੰ ਹੀ ਅੱਗੇ ਜਾ ਕੇ ਡਿਲੀਵਰ ਕਰਕੇ ਦਵਾਈਆਂ ਦੇ ਵਿੱਚ ਮਿਲਾ ਕੇ ਅਤੇ ਦਵਾਈਆਂ ਤਿਆਰ ਕੀਤੀਆਂ ਜਾਂਦੀਆਂ ਅਤੇ ਇਹਦੇ ਵਿੱਚ ਉਹ ਜਦੋਂ ਸੇਫ ਰਹਿੰਦਾ ਆ ਉਹ ਬੋਡੀ 'ਤੇ ਕੋਈ ਨਾ ਤਾਂ ਬੁਰਾ ਕੋਈ ਅਸਰ ਕਰਦਾ ਅਤੇ ਨਾ ਉਹਦਾ ਐਕਸ਼ਨ ਵੀ ਬੜਾ ਫਾਸਟ ਹੈ ਬਾਕੀ ਸਾਰੇ ਨਾਲੋਂ। ਤਾਂ ਤੁਹਾਡੀ ਜ਼ਿੰਦਗੀ ਦੇ ਸਭ ਤੋਂ ਵਧੀਆ ਪਲ ਕਿਹੜੇ ਸੀ ਜਦੋਂ ਤੁਸੀਂ ਮਤਲਬ ਕੋਈ ਐਸੀ ਚੀਜ਼ ਕੀਤੀ ਆਪਣੀ ਜ਼ਿੰਦਗੀ ਦੇ ਵਿੱਚ ਜਿਹਦੇ ਨਾਲ ਇੱਕ ਤੁਹਾਨੂੰ ਹੀ ਲੱਗਾ ਕਿ ਇਹ ਮੇਰਾ ਕਲ ਹੈਗੀ ਹੈ? ਇਹ ਸਮਝੋ ਜੀ ਮੈਂ ਦੱਸਦਾ, ਅਜੇ ਮੈਂ ਸਟਾਰਟ ਹੀ ਕੀਤਾ ਸੀ ਇਸ ਸਿਸਟਮ ਦੇ ਉੱਤੋਂ ਇਹਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਸੀਗਾ ਅਤੇ ਮੇਰੇ ਕੋਲ ਇੱਕ ਕੇਸ ਆਇਆ, ਉਸਦੇ ਪੇਨਸ ਦੇ ਉੱਤੇ ਇੰਨੀ ਜ਼ਿਆਦਾ ਪੇਨ ਹੋਵੇ, ਉਹ ਬਿਲਕੁਲ ਪਲੇਨ, ਕੋਈ ਸੋਜ ਨਹੀਂ, ਕੋਈ ਕੁਛ ਨਹੀਂ, ਕੋਈ ਸਵੈਲਿੰਗ ਨਹੀਂ, ਕੋਈ ਉਹਦੇ 'ਤੇ ਐਬਸੈਸ ਨਹੀਂ ਬਣਿਆ, ਉਹ ਪੇਨ ਇੰਨੀ ਜ਼ਿਆਦਾ ਹੋਈ, ਬਹੁਤ ਹੀ ਪੇਸ਼ੈਂਟ ਤੜਫੇ। ਉਹਨੇ ਮੈਨੂੰ ਕਿਹਾ ਡਾਕਟਰ ਸਾਹਿਬ ਵੀ ਮੈਨੂੰ ਇਹ ਕਿਸੇ ਵੀ ਤਰੀਕੇ ਨਾਲ ਲਿਖ ਦਿਓ, ਮੈਨੂੰ 3-4 ਦਿਨ ਹੋ ਕੇ ਸੁੱਤਿਆ ਨਹੀਂ। ਅਤੇ ਮੈਂ ਉਹਨੂੰ ਕਿਹਾ ਫਿਰ ਤੂੰ ਸ਼ਾਇਦ ਦਿਖਾਉਣਾ ਸੀਗਾ, ਉਹ ਕਹਿੰਦਾ ਨਹੀਂ ਵੀ ਮੈਨੂੰ ਜੇ ਲੈ ਕੇ ਜਾਣਾ ਤੁਸੀਂ ਲੈ ਕੇ ਜਾਓ, ਮੈਂ ਨਹੀਂ ਜਾਣਾ। ਉਸ ਵੇਲੇ ਮੈਂ ਇਹਨੂੰ ਜਦੋਂ ਅਜਮਾਇਆ, ਜਿਹੜਾ ਸਾਡਾ ਪ੍ਰੋਸੈਸ ਹੁੰਦਾ ਉਹਦੇ ਉੱਤੇ ਅਪਲਾਈ ਕੀਤੀ ਮੈਡੀਸਨ, ਉਹਨੂੰ ਕੋਲ ਬਿਠਾ ਕੇ 5-5 ਮਿੰਟ ਬਾਅਦ ਦਵਾਈ ਪੀਣ ਨੂੰ ਦਿੱਤੀ ਅਤੇ ਜਦੋਂ ਉਹ ਮੈਡੀਸਨ ਦੇ ਦੇਣ 1 ਘੰਟੇ ਦੇ ਵਿੱਚ ਵਿੱਚ 40 ਮਿੰਟ ਦੇ ਵਿੱਚ ਉਹਦੀ ਪੇਨ ਬਿਲਕੁਲ ਖਤਮ ਹੋ ਗਈ। ਉਹਦੀ ਪੇਨ ਖਤਮ ਹੋ ਗਈ, ਉੱਥੇ ਦੇਖਣ ਨੂੰ ਕੁੱਖ ਨਹੀਂ ਦਿਸਿਆ, ਪੇਨ ਖਤਮ ਹੋ ਗਈ। ਉੱਥੇ ਮੈਂ ਮੈਡੀਸਨ ਅਪਲਾਈ ਕਰਕੇ ਪੱਟੀ ਕਰਕੇ ਉਹਨੂੰ ਘਰ ਭੇਜਦਾ ਕਿ ਤੂੰ ਇੱਦਾਂ ਮੈਨੂੰ ਸ਼ਾਮ ਨੂੰ ਦਿਖਾ ਦੇ, ਵਿੱਚੋਂ ਕੁਛ ਨਿਕਲੇਗਾ ਇਹਦੇ ਉਹ ਤਾਂ ਮੈਨੂੰ ਦੱਸ ਦੇ। ਉਹ ਸ਼ਾਮ ਨੂੰ ਮੈਨੂੰ ਫੇਰ ਕਹਿੰਦਾ ਡਾਕਟਰ ਸਾਹਿਬ ਮੈਨੂੰ ਜਾਣ ਲੱਗਿਆ, ਕਹਿੰਦਾ ਵੀ ਹੁਣ ਦਰਦ ਨਹੀਂ ਹੈ, ਇਹ ਪਾਰਟ ਮੇਰਾ ਇਸ ਤਰ੍ਹਾਂ ਹੈਗਾ ਕਿ ਜਿੱਦਾਂ ਬਹੁਤ ਇਹਦੇ ਨਾਲ ਭਾਰ ਬੰਨਿਆ ਹੁੰਦਾ, ਕੋਈ ਚੀਜ਼ ਬੰਨੀ ਹੁੰਦੀ ਆ। ਮੈਂ ਕਿਹਾ ਕੋਈ ਗੱਲ ਨਹੀਂ। ਕਹਿੰਦਾ ਉਹ ਫਿਰ ਜਾ ਕੇ ਰੱਜ ਕੇ ਸੁੱਤਾ, ਸ਼ਾਮ ਨੂੰ ਮੈਨੂੰ ਦਿਖਾਉਣ ਆਇਆ। ਜਦੋਂ ਮੈਨੂੰ ਦਿਖਾਉਣ ਆਇਆ ਤਾਂ ਮੈਂ ਉਹ ਕਹਿੰਦਾ ਵਿੱਚੋਂ ਕੁਛ ਨਹੀਂ ਨਿਕਲਿਆ। ਜਦੋਂ ਮੈਂ ਉਹਦੀ ਡਰੈਸਿੰਗ ਖੋਲ੍ਹੀ, ਡਰੈਸਿੰਗ ਖੋਲ੍ਹਦਿਆਂ ਸਰ ਤਾਂ ਇੰਨੇ ਜ਼ੋਰ ਦੀ ਪ੍ਰੈਸ਼ਰ ਪਿਆ ਨਾ ਵਿੱਚੋਂ ਉਹਦਾ ਮਵਾਦ ਨਿਕਲ ਕੇ ਬੜਾ ਸਖਤ, ਮੇਰੇ ਕੱਪੜੇ ਵੀ ਲਿਬੜੇ, ਉਹ ਇੱਕਦਮ ਪੂਰੇ ਦਾ ਪੂਰਾ ਬਿਲਕੁਲ ਕਲੀਅਰ ਹੋ ਗਿਆ, ਕੋਈ ਪੇਨ ਨਹੀਂ। 3-4 ਦਿਨਾਂ ਬਾਅਦ ਉਹ ਆਪਣੇ ਆਪ ਹੀਲ ਹੋ ਗਿਆ, ਮੈਡੀਸਨ ਲਾਉਣ ਦੇ ਨਾਲ ਚੱਕਰੀ ਨਹੀਂ। ਮਤਲਬ ਉਹ ਚੀਜ਼ ਜਿਹੜੀ ਕਿ ਮਤਲਬ
ਆਪਰੇਸ਼ਨੇਬਲ ਹੋ ਸਕਦੀ ਸੀ ਔਰ ਐਕਸਪੈਰੀਮੈਂਟਲ ਹੋ ਸਕਦੀ ਸੀ ਉਹ ਤੁਸੀਂ ਮਤਲਬ ਆਪਣੀ ਇਸ ਇਲੈਕਟ੍ਰੋਮੋਪੈਥੀ ਦੇ ਨਾਲ ਵੀ ਮਤਲਬ ਜਿਹੜਾ ਸਰਜਰੀ ਵਾਲਾ ਕੇਸ ਸੀ ਇੱਕ ਤਰ੍ਹਾਂ ਸਾਡੇ ਸਰਜਰੀ ਵਾਲਾ ਕੇਸ ਕਿਉਂਕਿ ਸਾਡੀ ਇਲੈਕਟ੍ਰੋਮੋਪੈਥੀ 'ਚ ਸਰਜਰੀ ਨੂੰ ਕੋਈ ਜਗ੍ਹਾ ਨਹੀਂ ਇਹ ਸਰਜਰੀ ਆਪੇ ਕਰ ਦਿੰਦੀ ਹੈ ਇਹਦੇ 'ਚ ਇਹੋ ਜਿਹੀ ਮਤਲਬ ਕਿ ਇਸ ਤਰ੍ਹਾਂ ਦਾ ਸਿਸਟਮ ਹੈਗਾ ਕਿ ਅਗਰ ਕੋਈ ਵੀ ਚੀਜ਼ ਅੰਦਰ ਦਬੀ ਹੋਈ ਹੈ ਸਭ ਤੋਂ ਪਹਿਲਾਂ ਇਹਨੇ ਉਹਨੂੰ ਆਊਟ ਕਰਨਾ ਬਾਡੀ ਨੂੰ ਕਲੀਅਰ ਕਰਨਾ ਅਗਰ ਦੂਸਰਾ ਕੇਸ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਸੇ ਤਰ੍ਹਾਂ ਇੱਕ ਕੇਸ ਇੱਧਰ ਦਾ ਜਗਾਦਰੀ ਵੱਲ ਦਾ ਸੀਗਾ ਉਹ ਪਠਾਨਕੋਟ ਤੋਂ ਆਉਂਦੇ ਸੀ ਪਠਾਨਕੋਟ ਤੋਂ ਆਉਂਦੇ ਆਉਂਦੇ ਜਦੋਂ ਰਸਤੇ ਦੇ ਵਿੱਚ ਆਏ ਉਹਨਾਂ ਦੇ ਕਿਤੇ ਪੇਨ ਹੋਣ ਲੱਗ ਗਈ ਇੱਕ ਤਾਂ ਉਹ ਕਹਿੰਦੇ ਵੀ ਮੈਨੂੰ ਕਿਤੇ ਪਹਿਲਾਂ ਸਟੋਨ ਵੀ ਦੱਸੀ ਸੀ ਪੇਨ ਇੰਨੀ ਜ਼ਿਆਦਾ ਹੋਵੇ ਉਹ ਪਠਾਨਕੋਟ ਤੋਂ ਪਿੱਛੋਂ ਜੰਮੂ ਤੋਂ ਦਵਾਈ ਲੈਂਦੇ ਆਏ ਉਹ ਪੇਸ਼ੈਂਟ ਠੀਕ ਨਹੀਂ ਹੋਇਆ ਆ ਕੇ ਜਲੰਧਰ ਲਈ ਉਹਨੂੰ ਤਕਲੀਫ ਬਹੁਤ ਜ਼ਿਆਦਾ ਮੁੜ ਕੇ ਇੱਥੋਂ ਦੀ ਲੰਘਦੇ ਸੰਡੇ ਦਾ ਦਿਨ ਸੀਗਾ ਸਪਰੋਡ ਦੇ ਕੋਲ ਜਾ ਕੇ ਉਹਨੇ ਕਿਸੇ ਨੂੰ ਪੁੱਛਿਆ ਵੀ ਕੋਈ ਹੋਰ ਡਾਕਟਰ ਹੈਗਾ ਅਸੀਂ ਦਿਖਾਉਣਾ ਹੈ ਉਹਨੇ ਸਾਡੇ ਵਾਪ ਇੱਥੇ ਭੇਜਤੇ ਉਹਨੇ ਹੋਸਪਿਟਲ ਇੱਥੇ ਵਾਪਸ ਫਿਰ ਭੇਜ ਦਿੱਤੇ ਉਹ ਵਾਪਸ ਫਿਰ ਆਏ ਕਹਿੰਦੇ ਰਾਜ ਸਰ ਤੰਗ ਬੜੇ ਹਾਂ ਵੀ ਆਹ ਦਵਾਈਆਂ ਲਈਆਂ ਅਸੀਂ ਅਤੇ ਇਹਨੂੰ ਕੋਈ ਫਰਕ ਨਹੀਂ ਪੇਨ ਵੀ ਬਹੁਤ ਹੁੰਦੀ ਆ ਅਤੇ ਇਹ ਤੋਂ ਸਹਿ ਵੀ ਨਹੀਂ ਹੁੰਦੀ ਇਹਨੂੰ ਕਦੇ ਉਲਟੀ ਆਉਂਦੀ ਆ ਕਦੇ ਬੰਦ ਹੋ ਜਾਂਦੀ ਆ ਨਾ ਉਲਟੀ ਆਉਂਦੀ ਆ ਮੈਂ ਜਦੋਂ ਉਹਨੂੰ ਕੇਸ ਨੂੰ ਦੇਖਣਾ ਸ਼ੁਰੂ ਕੀਤਾ ਮੈਂ ਉਹਦੇ ਪਹਿਲਾਂ ਸਾਰੀ ਹਿਸਟਰੀ ਲਈ ਉਹਨੂੰ ਸਮਝਿਆ ਮੈਨੂੰ ਐਂ ਲੱਗਿਆ ਵੀ ਉਹਨੇ ਜੋ ਵੀ ਅੱਜ ਤੋਂ ਇੱਕ ਦਿਨ ਦੋ ਦਿਨ ਪਹਿਲਾਂ ਖਾਧਾ ਉਹਨੂੰ ਡਾਈਜੈਸਟ ਨਹੀਂ ਹੋਇਆ ਫੂਡ ਪੋਇਜ਼ਨ ਬਣ ਗਈ ਅੱਛਾ ਫੂਡ ਪੋਇਜ਼ਨ ਬਣ ਗਈ ਉਹ ਨਾ ਤਾਂ ਬਾਹਰ ਨਿਕਲ ਰਿਹਾ ਸੀਗਾ ਨਾ ਡਾਈਜੈਸਟ ਹੋ ਰਿਹਾ ਸੀ ਉਹ ਜਿੱਦਾਂ ਮੈਂ ਉਹਨੂੰ ਲਟਾਇਆ ਕਮਰੇ ਦੇ ਵਿੱਚ ਸਾਡਾ ਪਹਿਲਾ ਹੁੰਦਾ ਵੀ ਮੈਡੀਸਨ ਅਪਲਾਈ ਕਰਨੀ ਆ ਉਹਦੇ ਅਪਲਾਈ ਕੀਤੀ ਪੇਟ ਦੇ ਉੱਤੇ ਉਹਨੂੰ ਖਾਣੇ ਨੂੰ ਦਿੱਤੀ ਥੋੜ੍ਹੀ ਪੀਣ ਨੂੰ ਦਿੱਤੀ ਪੰਜ ਪੰਜ ਦਸ ਦਸ ਮਿੰਟ ਦਾ ਫਰਕ ਰੱਖ ਕੇ ਇੱਕ ਲਾਇਆ ਇੰਜੈਕਸ਼ਨ ਮਿੰਟ ਪੰਜ ਲੱਗੇ ਹੋਣੇ ਆ ਇੰਨੇ ਜ਼ਬਰਦਸਤੀ ਉਹਨੂੰ ਉਲਟੀ ਆਈ ਨਾਲੇ ਉਹਨੂੰ ਲੂਜ ਮੋਸ਼ਨ ਆਇਆ ਬਿਲਕੁਲ ਅੰਦਰੋਂ ਕਲੀਨ ਹੋ ਗਿਆ ਪੰਜਾਂ ਮਿੰਟਾਂ ਬਾਅਦ ਬੰਦਾ ਕਹਿੰਦਾ ਕਿ ਮੈਂ ਬਿਲਕੁਲ ਠੀਕ ਹਾਂ ਮੇਰੇ ਸਾਰੀ ਪੇਨ ਘੁੰਮ ਦੱਸਾਂ ਅੱਜ ਤੱਕ ਤੁਸੀਂ ਕਿੰਨੇ ਕੁ ਮਤਲਬ ਜਿਹੜੇ ਹੈਗੇ ਆ ਪੇਸ਼ੈਂਟ ਔਰ ਕਰੋਨਿਕ ਬਿਮਾਰੀਆਂ ਜਿਹੜੀਆਂ ਹੈਗੀਆਂ ਜਿਹੜੀਆਂ ਕਿ ਮੰਨੇ ਜਾਂਦੇ ਹੋ ਅਮਨ ਕੈਂਸਰ ਹੋਸਪਿਟਲ ਦੇ ਨਾਮ ਨਾਲ ਔਰ ਬੜੇ ਰਿਵਿਊਜ਼ ਨੇ ਲੋਕ ਬੜਾ ਤੁਹਾਨੂੰ ਪਿਆਰ ਕਰ ਰਹੇ ਨੇ ਕਿਵੇਂ ਮਤਲਬ ਕਿੰਨੇ ਕੁ ਜਿਹੜੇ ਹੈਗੇ ਆ ਕਰੋਨਿਕ ਤੋਂ ਕਰੋਨਿਕ ਚੀਜ਼ਾਂ ਜਿਹੜੀਆਂ ਹੈਗੀਆਂ ਕੀ ਠੀਕ ਵੈਸੇ ਇਹਦੇ ਬਾਰੇ ਤਾਂ ਮੈਂ ਗਿਣਤੀ ਤਾਂ ਨਹੀਂ ਦੱਸ ਸਕਦਾ ਪਰ ਇੰਨੀ ਗੱਲ ਹੈਗੀ ਆ ਵੀ ਜਿਹੜਾ ਵੀ ਪੇਸ਼ੈਂਟ ਆਉਂਦਾ ਨਾ ਉਹ ਠੀਕ ਹੋ ਕੇ ਜਾਂਦਾ ਥੈਂਕ ਯੂ ਡਾਕਟਰ ਸਾਹਿਬ ਬਹੁਤ ਬਹੁਤ ਧੰਨਵਾਦ ਔਰ ਤੁਸੀਂ ਇੱਕ ਇੰਸਟੀਟਿਊਸ਼ਨ ਹੋ ਜਿਹਦੇ ਕੋਲ ਬਹੁਤ ਲੰਬਾ ਡਾਟਾ ਦੱਸੋ ਜਿਸ ਤਰੀਕੇ ਦੇ ਨਾਲ ਲਾਈਫ ਸਟਾਈਲ ਜਿਹੜਾ ਹੈਗਾ ਉਹ ਬੜਾ ਬਦਲ ਰਿਹਾ ਐਕਸੀਡੈਂਟ ਹੋ ਰਿਹਾ ਔਰ ਜੰਕ ਫੂਡ ਜਿਹੜੇ ਆ ਬੜਾ ਅਪਲਾਈ ਹੋ ਰਹੇ ਆ ਕੀ ਕਹਿਣਾ ਚਾਹੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਫਿਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਜ਼ਿਆਦਾ ਭਿੰਕਰ ਰੂਪ ਧਾਰਨ ਕਰਨਗੀਆਂ ਔਰ ਇਲੈਕਟ੍ਰੋਮੋਪੈਥੀ ਦੀ ਜਗ੍ਹਾ ਹੋਰ ਧੀਰੇ ਧੀਰੇ ਕਿਉਂਕਿ ਜਿਹੜਾ ਬੰਦਾ ਯੂਜ਼ ਕਰ ਲੈਂਦਾ ਉਹ ਅਟੈਚ ਹੋ ਜਾਂਦਾ ਨਾਲ ਤਾਂ ਧੀਰੇ ਧੀਰੇ ਇਹ ਇੱਕ ਮਤਲਬ ਐਸੀ ਸਾਇੰਸ ਬਣ ਜੂਗੀ ਜਿਹਦੇ 'ਚ ਬਹੁਤ ਲੋਕਾਂ ਨੂੰ ਵਧੀਆ ਰਿਜ਼ਲਟ ਮਿਲਣਗੇ ਦੇਖੋ ਅਸਾਂ ਆਉਣ ਵਾਲੇ ਸਮੇਂ ਦੇ ਵਿੱਚ ਅਤੇ ਇਹ ਸਿਸਟਮ ਇਹ ਕੰਮ ਕਰੂਗਾ ਬਾਕੀ ਸਿਸਟਮ ਫੇਲ ਹੋ ਰਹੇ ਹੋਸਪਿਟਲਾਂ ਦੇ ਵਿੱਚ ਵੀ ਸਟੀਰਾਇਡ 'ਤੇ ਪਾਬੰਦੀ ਲੱਗ ਰਹੀ ਹੈ ਔਰ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ 'ਤੇ ਪਾਬੰਦੀ ਲੱਗ ਰਹੀ ਆ ਇਹਦੇ 'ਚ ਕੋਈ ਇੱਦਾਂ ਦੀ ਗੱਲ ਨਹੀਂ ਹੈ ਆਉਣ ਵਾਲੇ ਸਿਸਟਮ ਦੇ ਵਿੱਚ ਜੇ ਕੰਮ ਕਰੇਗਾ ਬੰਦਾ ਜੀਏਗਾ ਤਾਂ ਇਹਦੇ ਸਿਰ 'ਤੇ ਜੀਏਗਾ ਨਹੀਂ ਜੀਏਗਾ ਅਤੇ ਨਾਲ ਨਾਲ ਕਦੋਂ ਤੁਹਾਡੇ ਜਿਹੜੇ ਹੌਸਲੇ ਜ਼ਿਆਦਾ ਵਧੇ ਔਰ ਤੁਹਾਨੂੰ ਪੁਰਸਕਾਰਾਂ ਨਾਲ ਵੀ ਸਨਮਾਨਿਤ ਕੀਤਾ ਗਿਆ ਕਿਹੜੇ ਕਿਹੜੇ ਪੁਰਸਕਾਰ ਹੁਣ ਤੱਕ ਤੁਹਾਨੂੰ ਮਿਲ ਸਕੇ ਰਿਸ਼ੀ ਜੀ ਮੈਨੂੰ 2006 ਦੇ ਵਿੱਚ ਭਾਰਤ ਜੋਤੀ ਅਵਾਰਡ ਆਪਣੇ ਇੰਡੀਅਨ ਦੀ ਜਿਹੜੀ ਆਪਣੇ ਰਾਜਸਥਾਨ ਦੀ ਉਦੋਂ ਗਵਰਨਰ ਸੀਗੀ ਪ੍ਰਤਿਭਾ ਪਾਟਿਲ ਉਸ ਤੋਂ ਬਾਅਦ ਜਲਦੀ ਉਹ ਬਣ ਗਏ ਆਪਣੇ ਪ੍ਰੈਜੀਡੈਂਟ ਬਣ ਗਏ ਪ੍ਰੈਜੀਡੈਂਟ ਆਫ ਇੰਡੀਆ ਉਹਨਾਂ ਨੂੰ ਮਿਲਿਆ ਉਸ ਤੋਂ ਬਾਅਦ ਮੈਨੂੰ ਮੁਰਲੀ ਮਨੋਹਰ ਜੋਸ਼ੀ ਜੀ ਤੋਂ ਉਹਨਾਂ ਤੋਂ ਦਿੱਲੀ ਮੈਨੂੰ ਅਵਾਰਡ ਮਿਲਿਆ ਅਤੇ ਉਸ ਤੋਂ ਬਾਅਦ ਬਹੁਤ ਸਾਰੇ ਅਵਾਰਡ ਮੈਨੂੰ ਵੈਸੇ ਸੰਸਥਾਵਾਂ ਵੱਲੋਂ ਵੀ ਮਿਲੇ ਆ ਅਤੇ ਰੇਡੀਓ 'ਤੇ ਪ੍ਰੋਗਰਾਮ ਮੇਰੇ ਆਉਂਦੇ ਰਹੇ ਆ ਕੈਂਸਰ ਹੋਸਪਿਟਲ ਜਿਹੜਾ ਕੇਵਲ ਕੈਂਸਰ ਦਾ ਇਲਾਜ ਹੀ ਨਹੀਂ ਉਹਦੇ ਨਾਲ ਨਾਲ ਹੋਰ ਵੀ ਸਾਰੀਆਂ ਜਿਹੜੀਆਂ ਤਕਲੀਫਾਂ ਔਰਤਾਂ ਨੇ ਹਰੇਕ ਬਿਮਾਰੀਆਂ ਦਾ ਇਲਾਜ ਦਿੱਤੇ ਆ ਚਾਹੇ ਉਹ ਪੀ ਸੀ ਓ ਡੀ ਆ ਚਾਹੇ ਐਂਡੋਮੋਟੋਸਿਸ ਹੈ ਚਾਹੇ ਇਨਫਰਟੈਲਿਟੀ ਆ ਚਾਹੇ ਔਰਤਾਂ ਨੂੰ ਡਿਪਰੈਸ਼ਨ ਦਾ ਮਤਲਬ ਕੀ ਜਿਹੜਾ ਟ੍ਰੀਟਮੈਂਟ ਹੈਗੇ ਔਰਤਾਂ ਦੇ ਹੋ ਸਕਦੇ ਇੱਥੇ ਜੀ ਬਿਲਕੁਲ ਇੱਥੇ ਔਰਤਾਂ ਦੇ ਜਿਹੜੇ ਹੈਗੇ ਸਾਰੇ ਹੀ ਇਲਾਜ ਕੀਤੇ ਜਾਂਦੇ ਨੇ ਔਰ ਇਸ ਦਵਾਈ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ ਠੀਕ ਹੈ ਜੀ ਅਤੇ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਇੱਥੇ ਕੀਤਾ ਜਾਂਦਾ ਲਾਈਕ ਕੋਈ ਪੀ ਸੀ ਓ ਡੀ ਜਿਹਦੀ ਅੱਜ ਕੱਲ੍ਹ ਬੜੀ ਅਕਰਸ ਹੈਗੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹਾਂਜੀ ਉਹਨਾਂ ਬਾਰੇ ਕਹਿਣਾ ਚਾਹਾਂਗੇ ਕਿ ਜਿਸ ਤਰ੍ਹਾਂ ਕਿ ਬਿਮਾਰੀਆਂ ਜਿਹੜੀਆਂ ਕਿ ਲਾ ਇਲਾਜ ਹੈਗਾ ਅਗਰ ਕਿਸੇ ਅਸੀਂ ਹੋਰ ਹੋਸਪਿਟਲ ਦੇ ਵਿੱਚ ਜਾਈਏ ਇੱਥੇ ਜਿਹੜੇ ਹੈਗੇ ਕਿ ਦਵਾਈਆਂ ਜਿਹੜੀਆਂ ਸਿਰਫ ਪੇਸ਼ੈਂਟ ਜਿਹੜਾ ਦਵਾਈਆਂ ਦੇ ਨਾਲ ਹੀ ਠੀਕ ਹੋ ਜਾਂਦਾ ਔਰ ਬਹੁਤ ਹੀ ਜਲਦੀ ਟ੍ਰੀਟਮੈਂਟ ਕੀਤੀ ਜਾਂਦੀ ਹੈ ਇੱਥੇ ਪਰ ਉਹਦੇ ਨਾਲ ਇਨਫਰਟੈਲਿਟੀ ਦੇ ਕੇਸਿਸ ਬੜੇ ਵੱਧ ਰਹੇ ਨੇ ਲੇਡੀ 'ਚ ਇਨਫਰਟੈਲਿਟੀ ਦੀ ਟਿਊਬਾਂ ਦੀ ਪ੍ਰੋਬਲਮ ਹੋਰ ਪ੍ਰੋਬਲਮਸ ਬਹੁਤ ਆ ਰਹੀਆਂ ਨੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਬਿਲਕੁਲ ਬਹੁਤ ਸਾਰੀਆਂ ਪ੍ਰੋਬਲਮਸ ਆ ਰਹੀਆਂ ਜਿਹੜਾ ਟ੍ਰੀਟਮੈਂਟ ਹੈ ਇੱਥੇ ਕੀਤਾ ਜਾਂਦਾ ਹੈ
ਔਰ ਬਿਨਾਂ ਓਪਰੇਸ਼ਨ ਤੋਂ ਹੈ ਇੱਥੇ ਪੇਸ਼ੈਂਟ ਠੀਕ ਹੋ ਕੇ ਜਾਂਦੇ ਨੇ ਬਹੁਤ ਇੱਥੇ ਇਲਾਜ ਜਿਹੜਾ ਹੈਗਾ ਦਵਾਈਆਂ ਦੇ ਨਾਲ ਬਹੁਤ ਜਲਦੀ ਹੀ ਪੇਸ਼ੈਂਟ ਠੀਕ ਹੁੰਦੇ ਨੇ ਹਰ ਤਰ੍ਹਾਂ ਦੀ ਦਵਾਈ ਦਾ ਇਲਾਜ ਹੈ ਇੱਥੇ ਹੈਗਾ ਹਰ ਤਰ੍ਹਾਂ ਦੀ ਬਿਮਾਰੀ ਜਿਹੜੀ ਹੈ ਔਰਤ ਦੀ ਜਿਹੜੀ ਬਿਮਾਰੀ ਹੈਗੀ ਹੈ ਉਹਦਾ ਵੀ ਇਲਾਜ ਇੱਥੇ ਕੀਤਾ ਜਾਂਦਾ ਹੈ ਔਰ ਤੇਜ਼ ਜਿੱਦਾਂ ਪਹਿਲਾਂ ਲੋਕਾਂ ਨੂੰ ਆਉਂਦੇ ਹੋਮਿਓਪੈਥੀ ਜਦੋਂ ਥੋੜ੍ਹੀ ਜਿਹੀ ਸਲੋ ਹੋਮਿਓਪੈਥੀ ਇਲੈਕਟ੍ਰੋ ਹੋਮਿਓਪੈਥੀ ਮਤਲਬ ਮੰਨੀਏ ਵੀ ਇਹ ਬਿਜਲੀ ਵਾਲਾ ਕਰੰਟ ਹੈ ਬਿਲਕੁਲ ਜੀ ਬਿਲਕੁਲ ਜਿਵੇਂ ਕਿ ਹੋਮੋਪੈਥਿਕ ਦੇ ਨਾਲ ਸਲੋ ਇਲਾਜ ਸਲੋ ਜਿਹੜੀ ਬਿਮਾਰੀ ਹੈਗੀ ਉਹ ਖਤਮ ਹੁੰਦੀ ਹੈ ਲੇਕਿਨ ਇਸ ਇਲੈਕਟ੍ਰੋ ਹੋਮੋਪੈਥਿਕ ਦੇ ਵਿੱਚ ਬਹੁਤ ਜਲਦੀ ਅਸਰ ਕਰਦੀ ਹੈ ਇਹ ਮੈਡੀਸਨ ਔਰ ਟ੍ਰੀਟਮੈਂਟ ਹੈ ਬਹੁਤ ਜਲਦੀ ਹੁੰਦਾ ਹੈ